پردن بالکل اوے پردا حسین مسکیناں دی دنیا اندر اللہ وانگو سندا حسین جیویں خدا تے سرور پردن بالکل اوے پردا حسین ستر قدم تے بہن کھڑی ہائی ست قدم تے دیوے دی ہائی ستر قدم تے بہن کھڑی ہائی ست قدم تے دیوے دی ہائی آہدا ہائی نا باہر آوے تیری منت کردا حسین آہدا ہائی نا باہر آوے تیری منت کردا حسین دین دی خاطر خونے خنجر نا ویکھو کیویں کسدا حسین پیا ہر پتھر تے تیر دا زخمی سید وہ کرا بلدی خاک تے بہ گئے آیا جے تئی خنجر نہ گردن تے شاہ بہن نوں ویدا او نو لکھ دیاں جھنکا او میں صدق ونیا کیویں پتر بطول دسے گئے اجے خون غریب دا بند نہیں ہویا یو دو بہن دا برکا صدق جی جی لکھا لکھا او نو لکھ دیا جڑکا او میں صدق ونیا کیویں پتر بطول دسے گئے اجے خون غریب دا بند نہیں ہویا یو دو بہن دا برکا برکا لے گئے جی کرا ادا پیا نو لکھ دیا جھڑکا میں صدق ونیا وہ کیویں بطول دسے گئے اجے خون غریب دا بند نہیں ہویا یو دو بہن دا برکا صدقے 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 بسم اللہ کرا ماسٹر جی بے ہاتھ غازی جو کوئی نہ سب تانے مرین دے رہن ممبر دکھا ہے میرے پاسے جنہ بندے تک میری آواز جاری ہویا کیا ہے نو لکھ دیا جھڑکا او میں صدق ونیا کیویں پتر بطول دسے گئے اجے خون غریب دا بند نہیں ہویا یو دو بہن دا برکا ٹوٹن نہ مان پھراواں دے تے مک ویندی اے دل دی آسے توڑے پتر نہ ہون ویر ہون تائیں وقت تھی ویندا آدھا پیا شبیر کو اپنی آئے وہ غربت دا وہ تھیا اون ویلے احساس جدوں یار وی ذرا بتے شمر نے پوچھیا تیرا کن گیا ویر سیدا دے غازی میرے چھڑاون والا کوئی نہیں سیدا دے کلا جی کرا جی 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 لکھ وار لکھ وار سیدہ دے دو لکھ دیا جھڑکا میں صدق ونیا وہ کیویں پتر بطول دسے گئے اجے خون غریب دا بند نہیں ہویا یو دو بہن دا برکا برکا لے گئے
ਜੇ ਖੂਨ ਗਰੀਬ ਦਾ ਬੰਦ ਨਹੀਂ ਹੋਇਆ ਉਦੋਂ ਬਹਿਣ ਦਾ ਬੁਰਕਾ ਬੁਰਕਾ ਲੈ ਗਏ ਮੇਰੇ ਤੇ ਹੁਕਮ ਲਾਇਆ ਮੈਨੂੰ ਭਾਈਆਂ ਆਖਿਆ ਸ਼ਹਾਦਤ ਪੂਰੀ ਮਾਸਟਰ ਜੀ ਆਖਿਆ ਸ਼ਹਾਦਤ ਪੂਰੀ ਮੈਂ ਸ਼ਹਾਦਤ ਪੜ੍ਹਸਾਂ ਜੇ ਤੁਸੀਂ ਬਰਦਾਸ਼ਤ ਕਰੋ ਗੱਲਾਂ ਦੋ ਚਾਰ ਮੈਂ ਪੜ੍ਹਨੀਆਂ ਔਖੀਆਂ ਮਿੰਬਰ ਦੀ ਅਜ਼ਮਤ ਦੀ ਕਸਮ ਸਾਰਿਆਂ ਦਾ ਵਿਦਾ ਕਰਕੇ ਅਕਬਰ ਦਾ ਬਾਬਾ ਖੇਮਿਆਂ ਚੋਂ ਬਾਹਰ ਆਇਆ ਸ਼ਹਿਰ ਰਸੂਲ ਨਗਰਾ ਲਿਓ ਦੂਰ ਦੂਰ ਤੋਂ ਆਜ਼ਾਦਾਰ ਇਕੱਠੇ ਹੋ ਮਿੰਬਰ ਦੀ ਕਸਮੇ ਸੈਣ ਸਕੀਨਾ ਦੀਆਂ ਖੁੱਲੀ ਆਦੀ ਕਿੱਥੇ ਮੇਰਾ ਬਾਬਾ ਬੀਬੀ ਆਦੀ ਤੇਰਾ ਬਾਬਾ ਮੈਦਾਨ ਹੈ ਆਦੀ ਫੁੱਫੀ ਅੰਮਾ ਮੈਨੂੰ ਇਜਾਜ਼ਤ ਦੇ ਮੈਂ ਬਾਬੇ ਨੂੰ ਮਿਲਣ ਵੈਨੀ ਆ ਆਦੀ ਸਕੀਨਾ 9 ਲੱਖ ਬਦਮਾਸ਼ ਤੂੰ ਹੁਸੈਨ ਦੀ ਆਦੀ ਫੁੱਫੀ ਅੰਮਾ ਇੱਕੇ ਗੱਲ ਦਾ ਜਵਾਬ ਦੇ ਜਦੋਂ 19 ਰਮਜ਼ਾਨ ਤੇਰੇ ਬਾਬੇ ਨੂੰ ਜ਼ਰਬ ਲੱਗੀ ਆਈ ਤੂੰ ਕਿਉਂ ਗਈ ਆਵੇਂ ਆਦੀ ਸਕੀਨਾ ਮੇਰੇ ਬਾਬੇ ਨੂੰ ਗਾਰੀ ਜ਼ਰਬ ਲੱਗੀ ਆਈ ਆਦੀ ਫੁੱਫੀ ਅੰਮਾ ਤੇਰੇ ਬਾਬੇ ਨੂੰ ਇੱਕ ਜ਼ਰਬ ਲੱਗੀ ਆਈ ਵੇਖ ਤਾਂ ਸਹੀ ਮੇਰੇ ਬਾਬੇ ਨੂੰ 9 ਲੱਖ ਮਾਰਨ ਵਾਲੇ 9 ਲੱਖ ਦਾ ਨਾਮ ਹੈ ਸੈਣ ਸਕੀਨਾ ਤੁਰ ਪਈ ਖੇਮਿਆਂ ਤੋਂ ਬਾਹਰ ਆਈ ਘੋੜੇ ਨਾਲ ਘੋੜਾ ਸੁੰਮ ਨਾਲ ਸੁੰਮ ਹੈਵਾਨ ਨਾਲ ਹੈਵਾਨ ਇਨਸਾਨ ਨਾਲ ਇਨਸਾਨ ਹੁਸੈਨ ਦੀ 4 ਸਾਲਾਂ ਦੀ ਧੀ ਤੁਰ ਪਈ ਹੈਵਾਨਾਂ ਦੇ ਸਾਹਮਣੇ ਆ ਕਦੀ ਰਾਹ ਦਿਓ ਮੈਂ ਸੈਯਦ ਜ਼ਾਦੀ ਆ ਰਾਹ ਦਿਓ ਮੈਂ ਬਾਬੇ ਨੂੰ ਮਿਲਣ ਪਿਵੈਨੀ ਆ ਹੈਵਾਨਾਂ ਦੀਆਂ ਗੋਡੀਆਂ ਜ਼ਮੀਨ 'ਚ ਲੱਗੀਆਂ ਇੱਕ ਬਹਿਣ ਨੂੰ ਆਦਿ ਰਾਹ ਛੋੜੋ ਸੈਯਦ ਜ਼ਾਦੀ ਆ ਗਈ ਰਾਹ ਛੋੜੋ ਹੁਸੈਨ ਦੀ ਧੀ ਆ ਗਈ ਮਿੰਬਰ ਦੀ ਅਜ਼ਮਤ ਦੀ ਕਸਮੇ ਹੈਵਾਨ ਮੁੱਕ ਗਏ ਇਨਸਾਨ ਆ ਗਏ ਮੇਰੀ ਸੈਨਿਕ ਬੇਗੈਰਤ ਦੇ ਪਾਸੇ ਡਿੱਠਾ ਬੀਬੀ ਆਦੀ ਯਾ ਸ਼ੇਖ ਹਾਲ ਰਹਿ ਤੇ ਅਭੀ ਕਿੱਥੇ ਮੈਂ ਗਰੀਬ ਦਾ ਬਾਬਾ ਡਿੱਠਾ ਇਹ ਬੇਗੈਰਤ ਆਦਿ ਡੱਸਾ ਤੇਰੇ ਬਾਬੇ ਦਾ ਨਾਮ ਬੀਬੀ ਆਦੀ ਮੇਰੇ ਬਾਬੇ ਦਾ ਨਾਮ ਹੁਸੈਨ ਏ ਹੁਸੈਨ ਦਾ ਨਾਮ ਹੈ ਇਸ ਬੇਗਰਤ ਕੱਬੇ ਹੱਥ ਨਾਲ ਜ਼ੁਲਫਾਂ ਨਬੀਆ ਹੁਸੈਨ ਦੀ ਧੀ ਨੂੰ ਤਮਾਚਾ ਮਾਰਾ ਜ਼ਮੀਨ ਤੇ ਜਾਣ ਪਈ ਏ ਅਕਲ ਮਾਰ ਕੇ ਦੀ ਮਾਰ ਤਾਲੀ ਆਈ ਮੇਰੀ ਸੈਣ ਬਾਬੇ ਦੇ ਕੋਲ ਆਈ ਆਦੀ ਬਾਬਾ ਏ ਦੱਸਾ ਜਿਹੜੇ ਤੈਨੂੰ ਮਰੇ ਨੇ ਕੌਣ ਨੇ ਸੈਯਦਾ ਦੇ ਮੁਸਲਮਾਨ ਵਿਖਿਆ ਮੇਰੇ ਪਾਸੇ ਸੈਯਦਾ ਦੇ ਮੁਸਲਮਾਨ ਪਿਓ ਦਾ ਹੱਥ ਨਾ ਕਹਿ ਦੀ ਆ ਬਾਬਾ ਉੱਥੇ ਚੱਲੀਏ ਜਿੱਥੇ ਮੁਸਲਮਾਨ ਨਹੀਂ ਰਹਿੰਦੇ ਆਦੀ ਬਾਬਾ ਮੈਂ ਤੇਰੇ ਗੱਲ ਲੱਗਣਾ ਚਾਹੁੰਦੀ ਆ ਪਿਓ ਦੇ ਗੱਲ ਪਈ ਲੱਗਦੀ ਆਈ ਆ ਬੇਗੈਰਤ ਆਇਆ ਜੇ ਸਲੀ ਦੀਆਂ ਧੀਆਂ ਦੇ ਵਾਲ ਖੁਲਾਏ ਨਾ ਆਦੇ ਹੁਸੈਨ ਔਖੇ ਵੇਲੇ ਧੀ ਕਿਉਂ ਛੱਡੀ ਆਈ ਆ ਸੈਯਦ ਆਦੇ ਬੇਗੈਰਤ ਔਖੇ ਵੇਲੇ ਧੀਆਂ ਛੱਡੀਆਂ ਨਹੀਂ ਵੈਂਦੀਆਂ ਆਪੇ ਆਉਂਦੀਆਂ ਨਾ ਆਦੇ ਤੂੰ ਟੋਰ ਸੀ ਜਾਂ ਮੈਂ ਟੋਰਾ 7ਵੇਂ ਕਦਮ ਤੇ ਧੀ ਗਈ ਏ ਇਸ ਬੇਗਰ ਜਾਨੂੰ ਰੱਖਿਆ ਪਹਿਲੀ ਜ਼ਰਾ ਮਾਰੀ ਆ ਸਹਿਣ ਸਕੀਨਾ ਦੌੜੀਏ ਅਕਲ ਮਾਰ ਕੇ ਦੀਏ ਜੇ ਨਹੀਂ ਰੁਕਦਾ ਤੂੰ ਐ ਜ਼ਾਲਮ ਤੇ ਮੈਂ ਜਿਣ ਕਾ ਜਲੈਂਦੀ ਜੇ ਨਹੀਂ ਰੁਕਦਾ ਤੂੰ ਐ ਜ਼ਾਲਮ ਤੇ ਮੈਂ ਜਿਣ ਕਾ ਸਰ ਜਾਵੇ ਦੀਆ ਆ ਚਲਾ ਖੰਜਰ ਮੈਂ ਪਿਓ ਦੇ ਗੱਲ ਤੇ ਗੱਲ ਆਪਣਾ ਰੱਖੇਂਦੀ ਜੀ ਕਰਾ ਹਾਂ ਚਲਾ ਖੰਜਰ ਮੈਂ ਪਿਓ ਦੇ ਗੱਲ ਤੇ ਗੱਲ ਆਪਣਾ ਰੱਖੇਂਦੀ ਰੋਕੇ ਭਈਆ ਦੀ ਹੱਥ ਕੱਢ ਮੇਰੇ ਪਿਓ ਦੀਆ ਜ਼ੁਲਫਾਂ ਚੋ ਬਾਸ਼ਿੰਦਾ ਕੌਮ ਜਫਾ ਦਾ ਬੀਬੀਆ ਦੀ ਕੰਡ ਖਾਲੀ ਵੇ ਕਹਿ ਕੇ ਪਿਓ ਮੇਰੇ ਦੀ ਨਾ ਦੇ ਤਕਲੀ ਫੁਜ਼ੀਆ ਦਾ ਸਹਿਣ ਦਾ ਵਸ ਨਹੀਂ ਲੱਗਾ ਫੁਰਾਦ ਦੇ ਪਾਸੇ ਦੌੜੀ ਹਕਲ ਮਾਰ ਕੇ ਦੀਏ ਪਿਆ ਸਾਈਆਂ ਕੱਢ ਕੱਢ ਕਤਲ ਕਰੇਂਦੇ ਮੇਰੇ ਪਿਓ ਕੁਛ ਮਾਰ ਕਮੀਨਾ ਬੀਬੀਆ ਦੀ ਹਰ ਜ਼ਰਬ ਤੇ ਤੈਡਾ ਮਾਤਮੇ ਹੁਸੈਨ ਖੜੇ
Good.